ਮਾਰੂ ਫਿਰ ਆਇਆ ਸਤਨਾਮ ਸਿੰਘ ਭਲਵਾਨ ਸਾਹਿਬ ਬਜਿੰਦਰ ਸਿੰਘ ਬੱਲਾ ਸੁਖਵਿੰਦਰ ਸਿੰਘ ਰਿੰਪੀ ਇਹਨਾਂ ਬੇਨਤੀ ਕਿ ਗਰਾਊਂਡ 'ਚ ਅਗਰ ਪਹੁੰਚਣ ਕਿਰਪਾਲਤਾ ਕਰਨ ਥੱਕ ਗਏ ਤੁਸੀਂ ਐਡੀ ਦੂਰ ਹੋਏ ਹੋ ਬੰਟ ਜੀ ਨੂੰ ਬੇਨਤੀ ਹੈ ਪਲੀਜ਼ ਲੇਟ ਜੀ ਨੂੰ ਬੇਨਤੀ ਹੈਗਾ ਸਟੇਜ ਦੇ ਖੱਬੇ ਪਾਸੇ ਆ ਜਾਓ ਜੀ ਆਇਆਂ ਨੂੰ ਔਰਤਾਂ ਨੂੰ ਬੇਨਤੀ ਹੈ ਕਿ ਲੇਡੀ लाइना पर लाइना पर ही रहो आज साढ़े सत्ता प्रधान जी इस टीम के जिन्होंने रहनुमाई की है उन्होंने नाल परविंदर सिंह बंटी साढ़े छोटे वीर है उन्होंने भी बेनती है कि दोनों टीमों के नाल इंट्रोडक्शन जरूर करन क्योंकि यह जो पतवंत सज्जन जेडे जिन्होंने इन मेहनत की है और दाद मेहनत के नाल ही लगते ने बी बहुत वधिया इलाके बहुत वधिया उपराला किया गया पिंड टाली दे बड़े तगड़े नौजवान है बड़िया मल्ला मारिया ने सियासत के खेत्र भी कुलविंदर सिंह बब्बल वर्गे नौजवान सत्ते पहलवान वर्गे नौजवान बख्शी हरबख्श बख्शी वर्गे रतन टालवी वर्गे हाँ जी ए वो ग्राउंड है टाले पिंड की जिथे एक समा सी शहीद सुखदेव सिंह पायलट नाम के बहुत वड्डे पद्धर से टूरनामेंट होया करते सन उस वक्त टाली पिंड का एक नाम होया करता सी इस क्षेत्र में अज फिर उस गल नूं दर्शाते हुए पिंड वासियां ने साडी कमेटी ने इस पिंड में कबड्डी टूरनामेंट करवा के वो फिर वापस रौनका लैके आए हैं असी टाली बल्ला इंटरनेशनल वेलफेयर सोसायटी का तहत धन्यवाद करते हाँ जिन्होंने कि विदेशों में रहते हुए भी अपनी किरत कमाई करते हुए भी इस पिंड नूं ख्याल विच रखिया है उन्हां विच किन्ना चाह सी कि असी पिंड विच जाके टूरनामेंट करवाईए इस अज फिर मेले वर्गा माहौल जो आप देख रहे हाँ वो सानूं फिर दिन याद आ रहे हैं जो उस टाइम शहीद सुखदेव सिंह पायलट जो कि बाबू जोगिंदर सिंह के सपुत्र सन उन्होंने याद में होया करता सी अज वो फिर दिन वापस आए हैं असी कमेटी का तहे दिल धन्यवाद करते हैं तो दोनों टीमों नाल इंट्रोडक्शन हो गई है साडे पतवंत सज्जना की केंद्र अमन सामने पैंतड़े बन ले ने ते दोनों धिरां ते योधिया मानिया ने एक दर सिंह ते खड़े पठान एक दर फट खाण लई छातियां ताणियां ने ओ जिवें छमा ते पौण पतंग झुरमट सदके मौत तो कई जवानियां ने ओ सीतल अज तलवार की भेट होना पलां विच कईआं जिंदगानियां ने और दोनों ही टीमां वास्ते मैच शुरू होण तो पहला प्रधान जोगिंदर सिंह ने 100-100 रुपया दोनों टीमों वास्ते भेज दिता बई जवानों ते बाद विच जिहड़ा माला का लेखा जोखा है वह साडे उगे शहर रतन टालवी उन्होंने कोल है एंड दे उत्ते उन्हों को क्लीयर कर लिया करो का लै जायो जे मुड़ के ना मैनू कहो जी चल बई आ हाँ जी लवी अपने विंग दे विचों जिहड़ा बंदा बाहर आ गया दूजे उहदे गेस्ट पॉइंट दे देना आ लाइना नूं कर लो चैक बाद च रौला ना पायो जे कोई भी यह गल नोट कर लो पहला 15 मिनट ते दूजा 10 मिनट 15-15 दा मैच चल भाई जवाना तगड़ा हो जाओ भाई शांटी नौजवान आ गया भाई तगड़े हो हरजीत आ सजी कनी दे उत्ते हरजीत एक हरजीत बाजा खन्ना हरजीत बराड़ो हरजीत ना होगी गल भाई पर हट जा सोनिया वे मेरी रेल गड्डी आई आ रेल बनिया पिया गभरू मारदा ही छाला चल भाई आ गया जे काका नौजवान तगड़े हो जाओ भाई पिछे हो जा भाई आ देख ला काका नंबर लैके आ गया जी टाली का नौजवान जेड़ा जफा लाएगा सत्ते भलवान को 100 रुपया लै दे बई उस वेले
ਜਿਹੜਾ ਰੇਟ ਲੈ ਕੇ ਆਏਗਾ ਉਹਨੂੰ ਵੀ 100 ਰੁਪਈਆ ਤੇ 500 ਰੁਪਈਆ ਮੇਰੇ ਵਾਸਤੇ ਕਬੱਡੀ ਦੇ ਬੋਲਾਂ ਤੋਂ ਖੁਸ਼ ਹੋ ਕੇ 500 ਰੁਪਏ ਦਾ ਖੂਬਸੂਰਤ ਨਾਮ ਭੇਜਿਆ ਮੈਂ ਤਹਿ ਦਿਲੋਂ ਸ਼ੁਕਰ ਗੁਜ਼ਾਰ ਹਾਂ ਆਪਣੇ ਵੀਰ ਦਾ ਸੱਤਾ ਪਹਿਲਵਾਨ ਦਾ ਜਿਹੜੇ ਕਬੱਡੀ ਖਿਡਾਰੀਆਂ ਦਾ ਮਾਣ ਕਬੱਡੀ ਦੇ ਬੋਲਾਂ ਦਾ ਮਾਣ ਕਰਦੇ ਹੋਏ ਵੀ 500 ਰੁਪਇਆ ਮੇਰੇ ਵਾਸਤੇ ਭੇਜਿਆ ਮੈਂ ਤਹਿ ਦਿਲੋਂ ਸ਼ੁਕਰ ਗੁਜ਼ਾਰ ਆ ਬੂੜ ਸਿੰਘ ਦਾ ਪੋਤਾ ਆ ਗਰਾਊਂਡ ਦੇ ਵਿੱਚ ਛੋਟਾ ਬੱਚਾ ਉਹਨੂੰ ਲੈ ਜਾਓ ਬਈ ਆ ਕੇ ਆ ਟਾਲੀ ਵਾਲਾ 100 ਰੁਪਈਆ ਲੈ ਗਿਆ ਜੇ ਤਾਂ ਮੇਰੇ ਆਉਂਦਾ ਜਦੋਂ ਮੇਰੇ ਦੁਆਲੇ ਹੋ ਜਾਏ ਜੇ ਪੂਰ ਕੋਲੋਂ ਸੱਤੇ ਕੋਲੋਂ ਲੈਣੇ ਨੇ ਮਤਲਬ ਮੈਨੂੰ ਢਾਲੋ ਸਾਹਿਬ ਦੇ ਵਿੱਚ ਚਲ ਵੀ ਜਵਾਨਾ ਉੱਧਰ ਦੇਖ ਮੋੜਨ ਵਾਲੀ ਗੱਲ ਕਰ ਦਿੱਤੀ ਭਾਜੀ ਮੋੜਨ ਵਾਲੀ ਗੱਲ ਕੀਤੀ ਪਈ ਆ ਬਈ ਵੇਖ ਹੁਣ ਕਿਹੋ ਜਿਹੀ ਗੱਲ ਕਰਕੇ ਵਿਖਾਲਦਾ ਬਈ ਹੈ ਨੌਜਵਾਨ ਸਰੂਪਵਾਲ ਦੀ ਧਰਤੀ ਦਾ ਬਾਜ ਵਾਲੀ ਅੱਖ ਹੈਗੀ ਹੈ ਇਹਦਾ ਨੰਬਰ ਲੈ ਕੇ ਆਪਣੇ ਘਰ ਆ ਗਿਆ ਬਈ ਚੱਲ ਬਈ ਜਵਾਨਾ ਪਾ ਬਈ ਕਬੱਡੀਆਂ ਆ ਗਿਆ ਵੀ ਕਾਕਾ ਨੌਜਵਾਨ ਕਾਕਾ ਆਖਦੇ ਨੀ ਇਹਨੂੰ ਕਾਕਾ ਕਾਕਾ ਨੌਜਵਾਨ ਕਬੱਡੀ ਪਾ ਕੇ ਨੰਬਰ ਲੈ ਕੇ ਆਪਣੇ ਘਰ ਚੱਲ ਬਈ ਸ਼ੈਂਟੀ ਤਗੜੇ ਹੋ ਜਾਓ ਵੇਖ ਹੁਣ ਕਿਹਦੇ ਨਾਲ ਗੱਲ ਹੁੰਦੀ ਆ ਬਈ ਸ਼ੈਂਟੀ ਦੀ ਤਗੜੇ ਹੋ ਜਾ ਜਵਾਨਾ ਮਾਰਦੇ ਨੀ ਛਾਲਾ ਗੱਭਰੂ ਕਹਿੰਦਾ ਪਾਉਣਾ ਭੰਗੜਾ ਤੇ ਖੇਡਣੀ ਕਬੱਡੀ ਦੋ ਸ਼ੌਕ ਮਿੱਤਰਾਂ ਦੇ ਪਾਉਣਾ ਭੰਗੜਾ ਤੇ ਖੇਡਣੀ ਕਬੱਡੀ ਵੇਖ ਹੁਣ ਕਿਹੋ ਜੀ ਗੱਲ ਕਰਕੇ ਵਿਖਾਲਦਾ ਹੀ ਬਈ ਇਹ ਨੌਜਵਾਨ ਲਾਇਆ ਬੂਜਾ ਦਾ ਸੀਮਟ ਦਾ ਜੋੜ ਕਹਿੰਦਾ ਪਰਾ ਹਟ ਜਾ ਸੁਣ ਜਾਵੇ ਮੇਰੀ ਰੇਲ ਗੱਡੀ ਆਈ ਰੇਲ ਬਣਿਆ ਪਿਆ ਗੱਭਰੂ ਵੇਖ ਕਿਹੋ ਜੀ ਗੱਲ ਕਰਕੇ ਵਿਖਾਲਦਾ ਬਈ ਜਵਾਨਾ ਖਿੱਚ ਲਿਆਈ ਖਿੱਚ ਲਿਆਈ ਨੰਬਰ ਹੋ ਗਿਆ ਨੰਬਰ ਜੱਫੇ ਦਾ ਹੋ ਗਿਆ ਨੰਬਰ ਜੱਫੇ ਦਾ ਹੋ ਗਿਆ ਮਾਰਦਾ ਛਾਲਾ ਨੌਜਵਾਨ 100 ਰੁਪਈਆ ਪਰਵਿੰਦਰ ਸਿੰਘ ਬਾਂਡੀ ਵੱਲੋਂ ਆ ਜੱਫਾ ਲਾਉਣ ਵਾਲੇ ਨੌਜਵਾਨ ਨੂੰ ਆਪਣੇ ਨੋਟ ਕਰ ਲਿਓ ਬਈ 100 ਰੁਪਈਆ ਪਰਵਿੰਦਰ ਸਿੰਘ ਬਾਂਟੀ ਵੱਲੋਂ ਤੇ ਦੇ ਸਾਧੀ ਇਹ ਸਾਧੀ ਨੌਜਵਾਨ ਹੈ ਜਵਾਨੋ ਇਹ ਬੁਲਬੁਲ ਵਾਲਾ ਮੀਂਹ ਵਾਰ ਵਾਰ ਨਹੀਂ ਪੈਂਦਾ ਕਦੇ ਕਦੇ ਪੈਂਦਾ ਜਵਾਨੋ ਇਹਨਾਂ ਨੂੰ ਫੜਨਾ ਕੋਈ ਸੌਖੀ ਗੱਲ ਨਹੀਂ ਚੱਲ ਬਈ ਆ ਗਿਆ ਜੇ ਛੰਟਵੇਂ ਸਰੀਰ ਦਾ ਗੱਭਰੂ ਟਾਲੀ ਦਾ ਨੌਜਵਾਨ ਮਾਰਦਾ ਹੀ ਛਾਲਾ ਕਹਿੰਦਾ ਉੱਡੂ ਉੱਡੂ ਕਰੇ ਮੇਰਾ ਜੀ ਨੀ ਸਹੇਲੀਓ ਖੋਰੇ ਹੋਈ ਜਾਵੇ ਮੈਨੂੰ ਕੀ ਨੀ ਸਹੇਲੀਓ ਆ ਦੇਖ ਲਾਤਾ ਮੂਜਾ ਦੇ ਸੀਮਟ ਦਾ ਜੋੜ ਲੱਗ ਗਿਆ ਮੂਜਾ ਦੇ ਸੀਮਟ ਦਾ ਜੋੜ ਆ ਜਵਾਨਾ ਉਹ ਕੰਡ ਤੇ ਐਵੇਂ ਨੀ ਕਬੱਡੀ ਲਿਖਿਆ ਕੰਡ ਤੇ ਐਵੇਂ ਨੀ ਕਬੱਡੀ ਲਿਖਿਆ ਸ਼ੇਰ ਵਾਲੀ ਜਾਨ ਹੋਵੇ ਚੀਤੇ ਵਾਲੀ ਤਾਜ ਹੋਵੇ ਚੁੰਡੀ ਨਾਲ ਸਰੀਰ ਤੇ ਜਾਵੇ ਵੱਡੀ ਮਿੱਤਰੋ ਫੇਰ ਖੇਡੀ ਜਾਂਦੀ ਹੈ ਕਬੱਡੀ ਮਿੱਤਰੋ ਉੜਦਾ ਬਾਜ ਉੜਦਾ ਬਾਜ ਨੌਜਵਾਨ ਮਾਰਦਾ ਛਾਲਾ ਚੱਲ ਬਈ ਜਵਾਨਾ ਚੱਲ ਬਈ ਮਾਰਦਾ ਛਾਲਾ ਨੌਜਵਾਨ ਵੇਖ ਹੁਣ ਕਿਹਦੇ ਨਾਲ ਗੱਲ ਹੁੰਦੀ ਆ ਅਰਜਨ ਦੇ ਤੀਰ ਵੰਗ ਮਾਰਦਾ ਛਾਲਾ ਵੇਖ ਹੁਣ ਕਿਹਦੇ ਨਾਲ ਗੱਲ ਹੁੰਦੀ ਹਰਜੀਤ ਨਾਲ ਗੱਲ ਹੁੰਦੀ ਹੈ ਕਿ ਕਾਕੇ ਨਾਲ ਗੱਲ ਹੁੰਦੀ ਕਿੱਦਾਂ ਹੋ ਗਈ ਹਰਜੀਤ ਦੇ ਨਾਲ ਗੱਲ ਉਹ ਗੱਲ ਹੋ ਗਈ 5 ਵਾਰੀਆਂ 4 ਟੱਪ ਜਾਵੇ ਬੱਗੀ ਘੋੜੀ ਜਿਉਣੇ ਮੋੜ ਦੀ ਬੱਗੀ ਘੋੜੀ ਬਣਾ ਕੇ ਰੱਖ ਦਿੱਤਾ ਨੌਜਵਾਨ ਨੇ ਕਮਾਲ ਕਰਕੇ ਰੱਖ ਦਿੱਤੀ ਆ ਇਹ ਹਰਜੀਤ ਹੈ ਨੌਜਵਾਨ ਕਾਕਾ ਆ ਗਿਆ ਬਈ ਤਗੜੇ ਹੋ ਜਾਓ ਤਗੜੇ ਹੋ ਜਾਓ ਇਹਨੂੰ ਕਾਕਾ ਆਖਦੇ ਵੀ ਇਸ ਨੌਜਵਾਨ ਨੂੰ ਮਾਰਦਾ ਛਾਲਾ ਕਾਕਾ ਨੌਜਵਾਨ ਵੇ ਹੁਣ ਕਿਹੋ ਜਿਹੀ ਗੱਲ ਕਰਕੇ ਵਿਖਾਲਦਾ ਵੀ ਕਾਕਾ ਮਾਰਦਾ ਛਾਲਾ ਕਾਕਾ ਬਈ ਉਹ ਦੇਖ ਆ ਵੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੀ ਲੜ ਗਿਆ ਨਨਾਨੇ ਨੀ ਕਾਲਾ ਸੱਪ ਕੌਡੀਆਂ ਵਾਲਾ ਲੜ ਗਿਆ ਨਨਾਨੇ ਨੀ ਕਾਲਾ ਸੱਪ ਕਾਕੇ ਆ ਜਾ ਕੋਈ ਗੱਲ ਨੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਉਹ ਗੱਲ ਸੁਣੋ ਐਵੇਂ ਦੀ ਗੱਲ ਨਾ ਕਰੋ ਪਿਆਰ ਨਾ ਕਬੱਡੀ ਖੇਡ ਤੂੰ ਕੋਈ ਗੱਲ ਨਹੀਂ ਪਿਆਰ ਦੀਆਂ ਕਬੱਡੀਆਂ ਖੇਡੋ ਯਾਰ ਚੱਲ ਜਵਾਨਾ ਵੇਖ ਭਾਰੇ ਸਰੀਰ ਦਾ ਨੌਜਵਾਨ ਹੋ ਗਈ ਹਰਜੀਤ ਦੇ ਨਾਲ ਗੱਲ Thank you.
ਗੁਰਨਾਮ ਸਿੰਘ ਗਾਮੇ ਵੱਲੋਂ ਐਲਾਨ ਹੈ ਬਈ ਸਾਰੇ ਪਲੇਅਰਾਂ ਵਾਸਤੇ ਅਮਰੀਕਾ ਚ ਰਹਿੰਦਾ ਜਿਹੜਾ 200 ਰੁਪਈਆ ਸਾਰੇ ਪਲੇਅਰਾਂ ਵਾਸਤੇ ਉਹਨਾਂ ਨੇ ਦੇਣਾ, ਬਾਅਦ ਚ ਉਹਨਾਂ ਕੋਲ ਲੈ ਲਿਓ। ਚੱਲ ਬਈ ਜਵਾਨੋ, ਸੁਭਾ ਜੀ ਅਸੀਂ ਟੈਗਰ ਨਮਾਜ਼ ਕਰਦੇ ਹਾਂ ਕੁਲਦੀਪ ਸਿੰਘ ਨੰਬਰਦਾਰ ਜੀ, ਜਿਨ੍ਹਾਂ ਨੇ 500 ਰੁਪਈਆ ਇਸ ਕਮੇਟੀ ਨੂੰ ਭੇਜਿਆ ਹੈ। ਉਹਨਾਂ ਦੇ ਨਾਲ ਸੁਰਜੀਤ ਸਿੰਘ ਮੈਂਬਰ ਪੰਚਾਇਤ, ਉਹਨਾਂ ਨੂੰ ਵੀ 500 ਰੁਪਈਆ ਇਸ ਕਮੇਟੀ ਨੂੰ ਭੇਜਿਆ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪਰ ਮੈਂ ਨਾਲ ਹੀ ਬੇਨਤੀ ਕਰਾਂਗਾ 500 ਰੁਪਈਆ ਬਹੁਤ ਥੋੜ੍ਹਾ ਹੈ, ਕਿਉਂਕਿ ਬਹੁਤ ਵੱਡਾ ਪ੍ਰੋਜੈਕਟ ਹੈ। ਅਸਾਂ ਇੱਥੇ ਇੰਨਾ ਖਰਚ ਕਰਦੇ ਹਾਂ ਲੋਕਾਂ ਵਾਸਤੇ, ਆਪਣੇ ਵਾਸਤੇ। ਇਹ ਜੋ ਮੈਚ ਹੁਣ ਜਾ ਰਹੇ ਹਨ ਜਾਂ ਹੁੰਦੇ ਪਏ ਹਨ, ਇੱਕ ਆਉਣ ਵਾਲੇ ਟਾਈਮ ਦਾ ਬਹੁਤ ਵਧੀਆ ਸੰਦੇਸ਼ ਹੈ, ਕਿਉਂਕਿ ਜੋ ਧਰਤੀ ਹੈ ਪੰਜਾਬ ਦੀ ਇਸ ਵਕਤ ਨਸ਼ਿਆਂ ਦੇ ਹਰ ਵਿੱਚ ਜਾ ਰਹੀ ਹੈ। ਛੇਵਾਂ ਦਰਿਆ ਜੋ ਨਸ਼ੇ ਨਾਲ ਚੱਲਦਾ ਹੈ, ਉਸ ਨੂੰ ਠੱਲ ਪਾਉਣ ਵਾਸਤੇ, ਉਸ ਨੂੰ ਰੋਕਣ ਵਾਸਤੇ ਇਹੋ ਇੱਕ ਉਪਰਾਲਾ ਹੈ ਜੋ ਕਬੱਡੀ ਟੂਰਨਾਮੈਂਟ ਰਾਹੀਂ ਜਾਂ ਕੁਸ਼ਤੀਆਂ ਰਾਹੀਂ ਜਾਂ ਖੇਡਾਂ ਰਾਹੀਂ ਕਰਕੇ ਹੀ ਇਸ ਨਸ਼ੇ ਦਰਿਆ ਨੂੰ ਬੰਦ ਕੀਤਾ ਜਾ ਸਕਦਾ ਜਾਂ ਖਤਮ ਕੀਤਾ ਜਾ ਸਕਦਾ ਹੈ। ਇਹ ਜੋ ਟੂਰਨਾਮੈਂਟ ਹਨ ਬਹੁਤ ਵੱਡੇ ਖਰਚੇ ਨਾਲ ਕਰਵਾਏ ਜਾਂਦੇ ਹਨ, ਇਸ ਕਰਕੇ ਬੇਨਤੀ ਹੈ ਕਿ ਥੋੜ੍ਹਾ ਦਿਲ ਖੋਲ੍ਹ ਕੇ, ਟਾਲੀ ਵਾਲਿਓ ਥੋੜ੍ਹਾ ਦਿਲ ਖੋਲ੍ਹ ਕੇ ਇਸ ਮੇਲੇ 'ਚ ਹਿੱਸਾ ਪਾਓ, ਤਾਂ ਕਿ ਅਗਲੇ ਸਾਲ ਇਸ ਕਮੇਟੀ ਦਾ ਹੋਰ ਹੌਸਲਾ ਬੁਲੰਦ ਹੋਵੇ, ਆਪਣੇ ਆਪ ਹੀ ਕਹਿਣ ਅਗਲੇ ਸਾਲ ਕਿ ਅਸੀਂ ਟੂਰਨਾਮੈਂਟ ਬਹੁਤ ਵੱਡੇ ਲਾਰਜ ਸਕੇਲ 'ਤੇ ਕਰਵਾਉਣਾ ਹੈ, ਤਾਂ ਕਿ ਇਹਨਾਂ ਦਾ ਹੌਸਲਾ ਬਣਿਆ ਰਹੇ, ਸਾਨੂੰ ਕੋਈ ਉਹਦਾ ਫਰਕ ਨਹੀਂ ਪੈਣਾ। ਇਸ ਕਰਕੇ ਬੇਨਤੀ ਹੈ ਦਿਲ ਖੋਲ੍ਹ ਕੇ ਸੇਵਾ ਕੀਤੀ ਜਾਏ। ਸੁਭਾ ਜੀ ਸੁਰਿੰਦਰ ਸਿੰਘ ਮੈਂਬਰ ਸਾਹਿਬ ਅਤੇ ਨਾਲੇ ਮੈਨੇਜਰ ਸਾਹਿਬ, ਮੇਰੇ ਵਾਸਤੇ ਕਬੱਡੀ ਦੇ ਬੋਲਾਂ ਤੋਂ ਖੁਸ਼ ਹੋ ਕੇ ਸੌ ਰੁਪਈਆ ਖੂਬਸੂਰਤ ਨਾਮ ਮੇਰੇ ਵਾਸਤੇ ਭੇਜਿਆ, ਮੈਂ ਤਹਿ ਦਿਲੋਂ ਸ਼ੁਕਰ ਗੁਜ਼ਾਰ। ਜੀਤ ਸਿੰਘ ਜੀ ਟਾਲੀ ਕਬੱਡੀ ਦੇ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦਾ ਖੂਬਸੂਰਤ ਨਾਮ ਮੇਰੇ ਵਾਸਤੇ ਭੇਜਿਆ, ਮੈਂ ਤਹਿ ਦਿਲੋਂ ਸ਼ੁਕਰ ਗੁਜ਼ਾਰ ਹਾਂ। ਆਪਣੇ ਵੀਰਾਂ ਦਾ ਨਾਲੇ ਤੇ ਕਬੱਡੀ ਦੇ ਬੋਲਾਂ ਦਾ ਮਾਣ ਕਰਦੇ ਨੇ ਤੇ ਨਾਲੇ ਕਬੱਡੀ ਖਿਡਾਰੀਆਂ ਦਾ ਮਾਣ ਕਰਦੇ ਨੇ, ਮੈਂ ਤਹਿ ਦਿਲੋਂ ਸ਼ੁਕਰ ਗੁਜ਼ਾਰ ਹਾਂ ਆਪਣੇ ਵੀਰ ਦਾ। ਸਾਡੇ ਸੱਦੇ ਵੀਰ ਦਾ ਛੋਟਾ ਬ੍ਰਦਰ ਗੁਰਨਾਮ ਸਿੰਘ, ਸੱਦੇ ਪਹਿਲਵਾਨ ਦਾ ਛੋਟਾ ਵੀਰ ਗੁਰਨਾਮ ਸਿੰਘ, 500 ਰੁਪਈਆ ਮੇਰੇ ਕਬੱਡੀ ਦੇ ਬੋਲਾਂ ਤੋਂ ਖੁਸ਼ ਹੋ ਕੇ ਮੇਰੇ ਵਾਸਤੇ ਉਹਨਾਂ ਨੇ ਭੇਜਿਆ, ਮੈਂ ਗੁਰਨਾਮ ਸਿੰਘ ਦਾ ਤਹਿ ਦਿਲੋਂ ਸ਼ੁਕਰ ਗੁਜ਼ਾਰ ਹਾਂ। ਸੱਦੇ ਪਹਿਲਵਾਨ ਦਾ ਛੋਟਾ ਵੀਰ ਕਬੱਡੀ ਦੇ ਬੋਲਾਂ ਦਾ ਮਾਣ ਕਰਦੇ ਹੋਏ 500 ਰੁਪਏ ਦਾ ਖੂਬਸੂਰਤ ਨਾਮ ਮੇਰੇ ਵਾਸਤੇ ਭੇਜਿਆ, ਮੈਂ ਤਹਿ ਦਿਲੋਂ ਸ਼ੁਕਰ ਗੁਜ਼ਾਰ ਹਾਂ ਆਪਣੇ ਇਸ ਵੀਰ ਦਾ, ਜਿਹੜੇ ਕਬੱਡੀ ਖਿਡਾਰੀਆਂ ਦਾ ਮਾਣ ਕਰਦੇ, ਕਬੱਡੀ ਬੋਲਾਂ ਦਾ ਮਾਣ ਕਰਦੇ। ਉੱਧਰ ਵੇਖ ਪੈ ਗਿਆ ਜੀ ਜੰਗ ਪਲੰਗਾ, ਹੋ ਗਈ ਆ ਹਰਜੀਤ ਦੇ ਨਾਲ ਗੱਲ, ਹਰਜੀਤ ਦੇ ਨਾਲ ਗੱਲ ਹੋ ਗਈ। ਉਹ ਜਵਾਨਾ ਤਾੜੀਆਂ ਮਾਰਦੇ ਵੀ ਇੱਕ ਵਾਰੀ ਹਰਜੀਤ ਵਾਸਤੇ, ਕਮਾਲਾਂ ਕਰਕੇ ਰੱਖ ਦਿੱਤੀਆਂ ਨੇ। ਕਹਿੰਦਾ ਬਾਜੇ ਖਾਨੇ ਜੰਮਿਆ ਸੀ ਹਰਜੀਤ ਬਰਾੜਾਂ ਦਾ, ਤੇ ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ। ਲੱਖਾਂ ਦੀ ਗੱਲ ਕਰਦਾ ਲੱਖਾਂ ਗਾਜ਼ੀਪੁਰ ਦਾ ਜੀ, ਖਾਲੀ ਹੱਥ ਗੁਰਲਾਲ ਕਦੇ ਨਾ ਵਾਪਸ ਮੁੜਦਾ ਜੀ। ਬਾਜੇ ਖਾਨੇ ਜੰਮਿਆ ਸੀ ਹਰਜੀਤ ਬਰਾੜਾਂ ਦੇ, ਤੇ ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ। ਇਹ ਸਰਦਾਰੀਆਂ ਕਾਇਮ ਹੁੰਦੀਆਂ ਵੇ ਕਬੱਡੀ ਦੇ ਗਰਾਊਂਡ ਦੇ ਵਿੱਚ। ਚੱਲ ਵੀ ਜਵਾਨਾ ਆ ਵੇਖ, ਮੋਰ ਵੱਲੋਂ ਪਹਿਲਾਂ ਪਾਉਂਦਾ ਆ ਗਿਆ ਜੀ ਗੱਭਰੂ, ਵੇਖ ਹੁਣ ਕਿਹਦੇ ਨਾਲ ਗੱਲ ਹੁੰਦੀ ਆ, ਹਰਜੀਤ ਨਾਲ ਗੱਲ ਹੁੰਦੀ ਹੈ ਕਿ ਕਿਹਦੇ ਨਾਲ ਗੱਲ ਹੁੰਦੀ। ਹੋ ਗਿਆ ਜੀ ਦਸਤ ਪੰਜਾ ਵਾਲੀ ਜਵਾਨਾ, ਉੱਧਰ ਦੇਖ ਸੂਚੀ ਦੇ ਨਾਲ, ਸੂਚੀ ਦੇ ਨਾਲ ਦਸਤ ਪੰਜਾ ਹੋਇਆ ਜਵਾਨਾ, ਸੂਚੀ ਦੇ ਨਾਲ। ਹੈਲੋ, ਸੂਜੀ ਦੇ ਨਾਲ ਦਸਤ ਪੰਜਾ ਹੋ ਗਿਆ ਵੀ, ਨੰਬਰ ਜਾਫੀ ਦਾ ਹੋ ਗਿਆ ਜਵਾਨਾ। ਸੁਭਾ ਜੀ ਹੈਲੋ, ਇੱਕ ਮਿੰਟ ਭਾਈ, ਟਾਲੀ ਆ ਰਹੇ ਹੋ ਵੀ ਬੱਚੇ ਤੁਹਾਡੇ ਇਲਾਕੇ ਦੇ ਨੇ, ਤੇ ਇਹਨਾਂ ਨੂੰ ਵੀ ਤਾੜੀ ਮਾਰ ਦਿਆ ਕਰੋ, ਆਪਣੇ ਪਿੰਡ ਵਾਲੀ ਤਾੜੀ ਮਾਰ ਦਿਓ। ਇਹ ਦੇਖੋ ਛੋਟੇ ਛੋਟੇ ਨੇ, ਉਹ ਵੱਡੇ ਬੱਚੇ ਨੇ ਭਾਈ। ਜੰਮਦੀਆਂ ਸੂਲਾਂ ਦੇ ਮੂੰਹ ਜਿਹੜੇ ਨੇ ਉਹ ਤਿੱਖੇ ਹੁੰਦੇ ਨੇ ਬਈ ਜਵਾਨਾ। ਕੋਚਿੰਗ ਲਈ ਆ ਮੰਗਲ ਕੋਚ ਦੇ ਉੱਤੋਂ ਕੋਲੋਂ, ਤੇ ਅਕੈਡਮੀ ਖੋਲ੍ਹੀ ਗਈ ਆ ਸਾਡੇ ਪਰਵਿੰਦਰ ਬੰਟੀ ਵੱਲੋਂ, ਇਸ ਨੌਜਵਾਨ ਵੱਲੋਂ ਅਕੈਡਮੀ ਖੋਲ੍ਹੀ ਗਈ ਆ, ਬੜਾ ਵਧੀਆ ਉਪਰਾਲਾ ਇਹਨਾਂ ਦਾ। ਹੈਲੋ, ਕੁਲਦੀਪ ਸਿੰਘ ਨੰਗਲਵਾਲਾ ਤੋਂ ਜਿਨ੍ਹਾਂ ਨੇ